राजेश्वरी धाम मां देवी राजरानी वैष्णो मंदिर बस्ती शेख रोड के शिलान्यास दिवस के उपलक्ष्य में मां भगवती का जागरण राजेश्वरी धाम के मां देवी राजरानी की अध्यक्षता में बड़ी ही श्रद्धा पूर्वक करवाया गया। इस जागरण में मुख्य अतिथि के रूप में दैनिक सवेरा के संयुक्त संपादक अभिषेक विज, विधायक शीतल अंगुराल, खादी बोर्ड के वाइस चेयरमैन कमलजीत सिंह भाटिया, पूर्व पार्षद जसपाल कौर, पूर्व पार्षद पति संदीप वर्मा ने शामिल होकर राजेश्वरी धाम के मां देवी राजरानी का आशीर्वाद प्राप्त कर झंडे की रस्म अदा की। आशीर्वाद स्वरूप राजेश्वरी धाम के मां देवी राजरानी कैलाश बब्बर, विजय दुआ, ज्योति बब्बर, राजेंद्र पप्पू, पंडित विष्णु शुक्ला ने आए हुए गणमान्य व्यक्तियों को मां की चुनरी देकर सम्मानित किया। इससे पहले गायक पंकज ठाकुर एंड पार्टी ने देर रात तक मां भगवती का गुणगान कर मां भक्तों को झूमने पर विवश किया। इस अवसर पर प्रधान कैलाश बब्बर नानू, विजय दुआ, सुषमेंद्र नैयर, पवन नागपाल, पंडित विष्णु प्रसाद, सतीश बब्बर, ज्योति बब्बर, राजीव सहदेव, सुरेंद्र अरोड़ा, सोनू संदीप, जतिन बब्बर, जतिन मिंटू, नरेंद्र ठकुराल, रिकी उपल, अमन बत्रा, किशन लाल अरोड़ा, अशोक दोलतानी, रेयान उमाव, राजू मदान, राजेंद्र पप्पू, नवीन बब्बर, संदीप वर्मा, संदीप बब्बर, साधुराम कालिया सहित मां भक्तजन शामिल रहे। जागरण में आए हुए मां भक्तों के लिए प्रसाद रूपी लंगर भी लगाया गया। जालंधर से हलचल के लिए कैमरामैन सुदेश भगत के साथ कुश चावला की रिपोर्ट। तो नहीं, मैं पहला कहना जी शीतल अंगुराल, पहली बार अगली बार भी आना, अगली बार जित के आना। हाँ, तो मान नगर मार्ग के पाटिया साहब और साढ़े वर्मा जी, मिंटू जी सक्षम न्यूज तो, और साढ़े ठुराल साहब, साढ़े पापी जी, सारे भगवती मां के दरबार से दर्शन करने लिए आए हैं। और अच्छ मैं ही पता कि बड़ी मुश्किल टाइम करके सारे जने आए हैं, तो माँ जी को बहुत टाइम लग जाता, अद्धा घंटा पौना घंटा लग जाता। तो साढ़े मेरा वीर ही है, सारे बेनती करूँगा कि पहले माँ का जयकारा लगाना, जिसका यह भगवत माँ का दरबार है और जो इस दरबार के संचालक ने, मालक ने, और 55 साल हो गए ने इस दरबार के शिलान्यास से। तो मां दा भगत जिहड़ा शीतल विच एक बार करोना दे विच असीं गए सी, देवतला मंदिर उन्होंने बुलाया सी, ते भाजी ने सारी जिन्ने बंदे सी आए सी, DIG, IG, SSP, और मेरी मुलाकात कराई सी उन्होंने, और दसिया सी कि जिहड़े दरबार है सब तो दुनिया दे विच सब तो प्राचीन पुराना दरबार है साडी मां दा। तो पहले तो मां दे नाल दा जयकारा लगाओ सारे, जयकारा ਸਾਰੇ ਤੋਂ ਜਾਣਦੇ ਹੁੰਦੀਆਂ। ਬਹੁਤ ਬਹੁਤ ਵਧਾਈਆਂ। ਮੈਂ ਅੱਜ ਗੁਰੂ ਮਾਂ ਜੀ ਦੇ ਚਰਨਾਂ ਦੇ ਵਿੱਚ ਹੀ ਪ੍ਰਣਾਮ ਕਰਕੇ ਅਰਦਾਸ ਕਰਾਂਗਾ ਕਿ ਇਸ ਹਲਕੇ ਦੇ ਲਈ, ਆਪਣੇ ਸ਼ਹਿਰ ਦੇ ਲਈ, ਕਿ ਮਹਾਮਾਈ ਚੜ੍ਹਦੀ ਕਲਾ ਦੀ ਅਰਦਾਸ ਕਰਨ, ਕਿਉਂਕਿ ਅੱਜ ਸ਼ਹਿਰ ਦੇ ਵਿੱਚੋਂ ਵੱਖ ਵੱਖ ਰਾਜਨੀਤਿਕ ਧਾਰਮਿਕ ਜਥੇਬੰਦੀਆਂ ਨਾਲ ਜੁੜੇ ਲੋਕ ਅੱਜ ਮੰਦਿਰ ਦੇ ਵਿੱਚ ਆਏ ਹੈ, ਮੇਰੇ ਬਹੁਤ ਸਤਿਕਾਰਯੋਗ, ਮੇਰੇ ਪਿਤਾ ਤੁੱਲੇ
ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਦੁੱਖ ਸੁੱਖ ਦੇ ਸਾਥੀ ਦੈਨਿਕ ਸਵੇਰਾ ਦੇ ਸੰਪਾਦਕ ਸ਼ੀਤਲ ਵੀਰ ਜੀ, ਉਹਨਾਂ ਦਾ ਬਹੁਤ ਵੱਡਾ ਬਸਤੀਆ ਖੇਤਰ ਨੂੰ ਸੰਯੋਗ ਹੈ। ਅੱਜ ਉਹਨਾਂ ਦੇ ਸਪੁੱਤਰ ਮੇਰੇ ਵੱਡੇ ਭਾਈ ਅਭਿਸ਼ੇਕ ਵੀਰ ਜੀ, ਉਹਨਾਂ ਦਾ ਮੈਂ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਵੀ ਆਪਣੇ ਵੱਲੋਂ ਧੰਨਵਾਦ ਕਰਦਾ। ਹੋਰ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਨਾਲ ਮੇਰੇ ਵੱਡੇ ਭਾਈ ਸਾਹਿਬ ਹਰਕਮਲਜੀਤ ਸਿੰਘ ਭਾਟੀਆ ਜੀ, ਪੂਰਵ ਡਿਪਟੀ ਮੇਅਰ, ਵਾਈਸ ਚੇਅਰਮੈਨ ਪੰਜਾਬ ਸਰਕਾਰ, ਸਾਡੀ ਭਾਬੀ ਜੀ ਕੌਂਸਲਰ ਵਰਮਾ ਸਾਹਿਬ, ਕੌਂਸਲਰ ਪਤੀ, ਜਿੰਨੇ ਵੀ ਇੱਥੇ ਸਾਰੇ ਸਾਥੀ ਖੜ੍ਹੇ ਆ, ਕਿਉਂਕਿ ਸੱਚੇ ਮਨੋਂ ਜਿਸ ਜਗ੍ਹਾ 'ਤੇ ਵੀ ਜਾਇਆ ਜਾਂਦਾ ਹੈ ਉਹ ਕਦੀ ਵੀ ਖਾਲੀ ਉੱਥੋਂ ਨਹੀਂ ਆਇਆ ਜਾਂਦਾ। ਅਤੇ ਮਹਾਂਮਾਈ ਦਾ ਇਸ ਇਲਾਕੇ ਦੇ ਵਿੱਚ ਇੰਨਾ ਕੁ ਵੱਡਾ ਆਸ਼ੀਰਵਾਦ ਹੈ ਗੁਰੂ ਮਾਂ ਦਾ ਕਿ ਜਿਹੜਾ ਸੱਚੇ ਮਨੋਂ ਇੱਕ ਦਰਬਾਰ 'ਚ ਆਇਆ, ਕਿਉਂਕਿ ਮੇਰੀ ਮਿਸਿਸ ਮੇਰੀ ਮਦਰ ਇਨ ਲਾਅ ਆਉਂਦੇ ਆ। ਮੈਨੂੰ ਪਿਛਲੀ ਵਾਰ ਕਿਹਾ ਸੀ ਆਉਣ ਦੇ ਲਈ, ਪਿਛਲੀ ਵਾਰ ਸੈਸ਼ਨ ਆਉਣ ਦੇ ਕਰਕੇ ਮੈਂ ਨਹੀਂ ਆ ਸਕਿਆ, ਮੈਂ ਮਾਫ਼ੀ ਚਾਹੁੰਦਾ, ਪਰ ਮੈਂ ਜ਼ਰੂਰ ਪੂਰੀ ਆਉਣ ਦੀ ਕੋਸ਼ਿਸ਼ ਕਰਾਂਗਾ। ਅਤੇ ਮਹਾਂਮਾਈ ਦੇ ਚਰਨਾਂ 'ਚ ਫਿਰ ਇੱਕ ਵਾਰ ਅਰਦਾਸ ਕਰਦਾ ਕਿ ਮੇਰੇ ਹਲਕੇ ਦੇ ਲਈ, ਇਲਾਕੇ ਦੇ ਲਈ, ਕਿ ਜਿੱਥੇ ਅੱਜ ਇੱਦਾਂ ਖੁਸ਼ੀਆਂ ਭਰਿਆ ਜਿਹੜਾ ਜਾਗਰਣ ਹੈ, ਉਹਦੇ ਵਿੱਚ ਅਰਦਾਸ ਕਰੋ ਕਿ ਇਸ ਹਲਕੇ ਦੇ ਵਿੱਚ ਜਿਹੜੀ ਬੁਰਾਈ ਹੈ ਉਹ ਦੂਰ ਜਾਵੇ, ਅੱਛਾਈ ਆਵੇ, ਜਿਹੜੀ ਜਿਹੜੀਆਂ ਬੁਰਾਈਆਂ ਇੱਥੇ ਹੈ ਕਿਉਂਕਿ ਦੂਰ ਹੋਣਗੀਆਂ, ਸਾਡੇ ਬੱਚੇ ਸਾਡੇ ਨੌਜਵਾਨੀ ਜਿਹੜੀ ਹੈ ਉਹ ਚੜ੍ਹਦੀ ਕਲਾ 'ਚ ਰਹੇਗੀ। ਮੈਂ ਇੱਕ ਵਾਰ ਫਿਰ ਆਪਣੇ ਵੱਲੋਂ ਸਾਰੀ ਸੰਗਤ ਨੂੰ ਜਾਗਰਣ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ, ਅਤੇ ਪੂਰੇ ਹਲਕੇ ਵੱਲੋਂ ਵੀ ਸ਼ੁਭਕਾਮਨਾ ਦਿੰਦਾ, ਅਤੇ ਮਹਾਂਮਾਈ ਦੇ ਚਰਨਾਂ ਦੇ ਵਿੱਚ ਦੇਵਾ ਜੀ ਦੇ ਚਰਨਾਂ 'ਚ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ, ਜੈ ਮਾਤਾ ਦੀ। ਦੇਵਾ ਰਾਜਰਾਣੀ ਜੀ ਦਰਬਾਰ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਦੇ ਵਿਧਾਇਕ ਮੇਰੇ ਛੋਟੇ ਵੀਰ ਸ਼੍ਰੀ ਸ਼ੀਤਲ ਰੰਗਰਾਜ ਜੀ, ਜਿਹੜੇ ਆਸ਼ੀਰਵਾਦ ਲੈਣ ਆਏ ਆ, ਅਭਿਸ਼ੇਕ ਵੀਰ ਜੀ, ਦੈਨਿਕ ਸਵੇਰਾ ਦੇ ਮਾਲਕ, ਸਾਡੇ ਬਹੁਤ ਸਤਿਕਾਰਯੋਗ ਪਿਤਾ ਸਨਮਾਨ ਸ਼੍ਰੀ ਸ਼ੀਤਲ ਵੀਰ ਜੀ ਦੇ ਹੋਣਹਾਰ ਸਪੁੱਤਰ, ਇਸ ਦਰਬਾਰ ਦੇ ਮੁਖੀ ਕੈਲਾਸ਼ ਬੱਬਰ ਜੀ, ਮਿੰਟੂ ਜੀ, ਵਰਮਾ ਸਾਹਿਬ ਸੰਦੀਪ ਵਰਮਾ ਜੀ ਐਡਵੋਕੇਟ ਸਾਹਿਬ, ਜਸਪਾਲ ਕੌਰ ਭਾਟੀਆ ਕੌਂਸਲਰ, ਔਰ ਸਾਰੀ ਸੰਗਤ, ਕੇਵਲ ਜੀ ਖੜ੍ਹੇ ਆ, ਸਤਿਰਾਮ ਕਾਲੀਆ ਜੀ, ਮਿੰਟੂ ਜੀ, ਸਾਰੇ ਹੀ ਸਤਿਕਾਰਯੋਗ ਨੇ। ਔਰ ਅੱਜ ਖੁਸ਼ੀ ਦਾ ਮੌਕਾ ਇੱਥੇ ਆ ਕੇ ਸਾਰੇ, ਅੱਜ 55ਵੇਂ ਮੂਰਤੀ ਸਥਾਪਨਾ ਦਿਵਸ ਦੇ ਮੌਕੇ 'ਤੇ ਤੁਸੀਂ ਆ ਕੇ ਇਸ ਦਰਬਾਰ ਦੇ ਵਿੱਚ ਆਪਣਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹੋ, ਕਿਉਂਕਿ ਕਿਹਾ ਜਾਂਦਾ ਕਿ ਇਸ ਦਰਬਾਰ ਦੇ ਵਿੱਚ ਜੋ ਵੀ ਝੋਲੀਆਂ ਅੜ ਕੇ ਜਾਂਦਾ ਉਹ ਮਨ ਦੀਆਂ ਮੁਰਾਦਾਂ ਪੂਰੀਆਂ ਕਰਦਾ। ਅਤੇ ਸ਼ੀਤਲ ਜੀ ਨੇ ਇਸ ਇਲਾਕੇ ਲਈ ਬਿਹਤਰੀ ਵਾਸਤੇ ਅਰਦਾਸ ਕੀਤੀ ਹੈ, ਮਹਾਂਮਾਈ ਕਿਰਪਾ ਕਰੇ, ਸਾਡੇ ਦੇਵਾ ਜੀ ਕਿਰਪਾ ਕਰਨ, ਇਸ ਇਲਾਕੇ ਨੂੰ ਚਾਰ ਚੰਦ ਲਗਾਉਣ, ਔਰ ਜਿੰਨੇ ਜੋ ਵੀ ਅਸੀਂ ਮਨੋਕਾਮਨਾ ਲੈ ਕੇ ਇਸ ਦਰਬਾਰ ਦੇ ਵਿੱਚ ਆਏ ਹਾਂ ਸਾਡੀਆਂ ਮਨੋਕਾਮਨਾ ਪੂਰੀਆਂ ਹੋਣ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਮਹਾਮਾਈ ਦੇ ਪਾਵਨ ਔਰ ਪਵਿੱਤਰ ਦਰਬਾਰ ਦੇ ਵਿੱਚ ਬੈਠੀ ਪਿਆਰੀ ਸਾਧ ਸੰਗਤ ਜੀਓ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਆਦਰਣੀ ਪੂਜਨੀ ਹੈ ਦੇਵਾ ਰਾਜਧਾਨੀ ਜੀ, ਜਿਨ੍ਹਾਂ ਦੇ ਉਪਰਾਲੇ ਸਦਕਾ ਸੇਵਾ ਸਦਕਾ ਅੱਜ 55ਵਾਂ ਮਾਤਾ ਰਾਣੀ ਜੀ ਦਾ ਜਿਹੜਾ ਮੂਰਤੀ ਸਥਾਪਨਾ ਦਿਵਸ ਹੈ, ਅੱਜ 55 ਸਾਲ ਹੋ ਗਏ ਮਹਾਮਾਈ ਦੇ ਪਾਵਨ ਔਰ ਪਵਿੱਤਰ ਦਰਬਾਰ ਦੇ ਵਿੱਚ ਹਾਜ਼ਰੀ ਹੈ ਜਿਹੜੀ ਸੰਗਤ ਦੀ ਲੱਗ ਰਹੀ ਹੈ, ਔਰ ਸੰਗਤ ਹੈ ਜਿਹੜੀ ਮੈਂ ਦੇਖ ਰਿਹਾ ਕਿ ਬਸਤੀਆਤ ਇਲਾਕੇ ਦੀ ਸ਼ਹਿਰ ਦੀ ਕਾਫੀ ਲੰਬੇ ਅਰਸੇ ਤੋਂ ਸਾਡੇ ਆਦਮੀ ਦੇਵਾ ਜੀ ਦੇ ਆਸ਼ੀਰਵਾਦ ਦੇ ਨਾਲ ਇਸ ਦਰਬਾਰ ਦੇ ਨਾਲ ਜੁੜੀ ਹੈ, ਔਰ ਦੇਵਾ ਜੀ ਨਵਰਾਤਰਿਆਂ ਦੇ ਵਿੱਚ ਬਹੁਤ ਹੀ ਪਵਿੱਤਰ ਔਰ ਸ਼ਰਧਾਮਈ ਤਰੀਕੇ ਦੇ ਨਾਲ ਮਹਾਮਾਈ ਦੇ ਜਿਹੜੇ ਪਵਿੱਤਰ ਜਾਗਰਣ ਜਿਹੜੇ ਨਵਰਾਤਰੇ ਹੈ ਉਹਨਾਂ ਦਾ ਗੁਫਾ ਦੇ ਵਿੱਚ ਰਹਿ ਕੇ ਦਿਨ ਰਾਤ ਜਿਹੜਾ ਮਹਾਮਾਈ ਦਾ ਪੂਜਨ ਕਰਦੇ ਹੈ, ਔਰ ਸੰਗਤ ਨੂੰ ਵੱਡਾ ਆਸ਼ੀਰਵਾਦ ਹੈ ਜਿਹੜਾ ਵੱਡੀਆਂ ਸੀਸਾਂ ਇਸ ਪਾਵਨ ਔਰ ਪਵਿੱਤਰ ਸਥਾਨ ਦੇ ਉੱਤੋਂ ਮਿਲਦੀਆਂ। ਦਾਸ ਨੂੰ ਵੀ ਕਰੀਬ 37-38 ਸਾਲ ਹੋ ਗਏ, ਕਿਉਂਕਿ ਜਦੋਂ ਦਾ ਮੈਂ ਇੱਥੇ ਸਕੂਲ ਬਸਤੀ ਗੁਜਾਉਣਾ ਸ਼ੁਰੂ ਕੀਤਾ 85 ਦੇ ਵਿੱਚ ਤਾਂ ਉਦੋਂ ਤੋਂ ਹੀ ਦਰਬਾਰ ਦੇ ਨਾਲ ਜੁੜੇ ਹਾਂ। ਮਾਤਾ ਰਾਣੀ ਗੁਫਾ ਦੇ ਵਿੱਚ ਸਾਨੂੰ ਯਾਦ ਹੈ ਛੋਟੇ ਛੋਟੇ ਹੁੰਦੇ ਅਸੀਂ ਉਦੋਂ ਵੀ ਦਰਸ਼ਨ ਕਰਨ ਆਉਂਦੇ ਸੀ, ਔਰ ਖਾਸ ਕਰਕੇ ਦੇਵਾ ਜੀ ਪੇਪਰਾਂ ਦੇ ਦਿਨਾਂ ਦੇ ਵਿੱਚ ਤਾਂ 2 ਵਾਰੀ ਮੱਥਾ ਟੇਕਦੇ ਸੀ। ਬੜੇ ਸਾਰੇ ਜਿੰਨੇ ਦੋਸਤ ਅਸੀਂ ਜਾਣ ਲੱਗੇ ਵੀ ਮੱਥਾ ਟੇਕ ਕੇ ਜਾਣਾ, ਆਪਣੇ ਪੈਨ ਵੀ ਇੱਥੇ ਰੱਖ ਕੇ ਮੱਥਾ ਟੇਕਦੇ ਸੀ ਕਿ ਪੇਪਰ ਚੰਗਾ ਹੋਵੇ। ਸੋ ਇਹ ਲਗਨ ਹੈ ਜਿਹੜੀ ਤੁਹਾਡੇ ਆਸ਼ੀਰਵਾਦ ਨਾਲ ਤੁਹਾਡੇ ਦਰਬਾਰ ਤੋਂ ਜਿਹੜੀ ਹੈ ਬਚਪਨ ਤੋਂ ਹੀ ਇੱਥੋਂ ਵੱਡਾ ਆਸ਼ੀਰਵਾਦ ਜਿਹੜਾ ਮਿਲਦਾ ਰਿਹਾ।